हाँ जी, स्वागत करदा तुहाडा अपने यूट्यूब चैनल टेक्निकल सुविधा। उम्मीद करते हैं सब ठीक होंगे। तो ਜਿਹੜਾ ਫਿਰ ਤੁਸੀਂ ਸਟਾਰਟਿੰਗ ਵਿੱਚ ਵੇਖਿਆ ਸੀ ਕਿ ਸਕਰੀਨ ਤੇ ਵੇਖ ਰਹੇ ਹੋ ਤੇ ਇਹ ਇਫੈਕਟ ਆਪਾਂ ਕਿਵੇਂ ਲਾਉਣਾ ਕਿਸ ਸਟੇਟਸ ਵੀਡੀਓ ਦੇ ਵਿੱਚ ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਤੇ ਫਿਰ ਆਪਾਂ ਨੂੰ ਸਾਰਿਆਂ ਤੋਂ ਪਹਿਲਾਂ ਇੱਕ ਫੋਟੋ PNG ਦੀ ਲੋੜ ਪੈਣੀ ਜਿਹੜੀ ਸਕਰੀਨ ਤੇ ਵੇਖ ਸਕਦੇ ਆਪਾਂ ਨੂੰ ਇਸ ਤਰ੍ਹਾਂ ਦੀ ਫੋਟੋ ਦੀ ਲੋੜ ਪੈਣੀ ਆ। ਤੇ ਉਹ ਤੁਸੀਂ ਗੂਗਲ ਤੋਂ ਸਾਈਟ ਨਾਲ PNG ਬਣਾ ਸਕਦੇ ਹੋ, ਚਾਹੇ ਇੱਕ ਬੈਕਗਰਾਉਂਡ ਰਿਮੂਵਰ ਐਪਲੀਕੇਸ਼ਨ ਹੁੰਦਾ ਕੋਈ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰਕੇ ਉਹਦੇ ਨਾਲ ਫੋਟੋ PNG ਬਣਾ ਸਕਦੇ ਹੋ। ਤੇ ਜਿਹੜੀ ਫੋਟੋ ਮੈਂ ਇੱਥੇ ਯੂਜ਼ ਕੀਤੀ ਸੀਗੀ ਤੁਹਾਨੂੰ ਉਹਦਾ ਲਿੰਕ ਤਾਂ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਤੁਸੀਂ ਉੱਥੋਂ ਫੋਟੋ ਡਾਊਨਲੋਡ ਕਰ ਲਿਓ। ਤੇ ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਕੈਨਮਾਸਟਰ ਐਪਲੀਕੇਸ਼ਨ ਖੋਲ੍ਹ ਲੈਣਾ ਹੈਗਾ। ਹਾਂਜੀ, ਇਹ ਤਾਂ ਚੱਲ ਆਪਾਂ ਪਹਿਲਾਂ ਵੀਡੀਓ ਬਣਾਈ ਸੀਗੀ ਤੇ ਹੁਣ ਆਪਾਂ ਇੱਥੇ ਬੈਕ ਜਾਂਦੇ ਹਾਂ। ਤੇ ਹੁਣ ਆਪਾਂ ਇੱਥੇ ਪਲੱਸ ਦੇ ਅੱਗੇ ਟੱਚ ਕਰਨਾ ਤੇ ਆਪਾਂ ਇਹਨਾਂ ਤਿੰਨ ਰੇਸ 'ਚ ਕੋਈ ਵੀ ਇੱਕ ਰੇਸ ਸਿਲੈਕਟ ਕਰ ਲੈਣੀ, ਜਿਵੇਂ ਕਿ ਆਪਾਂ ਇੱਥੇ 1.1 ਰੇਸ ਸਿਲੈਕਟ ਕੀਤੀ ਆ। ਤੇ ਫਿਰ ਆਪਾਂ ਇੱਥੇ ਮਿਡ ਦੇ ਵਿੱਚ ਜਾਣਾ ਤੇ ਮਿਡ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਬੈਕਗਰਾਉਂਡ ਦੇ ਵਿੱਚ ਜਾਂਦੇ ਹਾਂ ਤੇ ਉੱਥੋਂ ਆਪਾਂ ਬਲੈਕ ਬੈਕਗਰਾਉਂਡ ਲੈ ਆਉਣਾ ਗਾ। ਤੇ ਜਿਵੇਂ ਕਿ ਆਪਾਂ ਇੱਥੇ ਆ ਬਲੈਕ ਬੈਕਗਰਾਉਂਡ ਲੈ ਆਉਂਦਾ ਤੇ ਇਹ ਲੈ ਕੇ ਆਉਣ ਤੋਂ ਬਾਅਦ ਆਪਾਂ ਇਹਦੀ ਲੈਂਥ ਵਧਾਉਣੀ 30 ਸਕਿੰਟ ਤੱਕ। ਤੇ ਮੁੜ ਕੇ ਜੇ ਘਟਾਉਣੀ ਹੋਈ ਉਹ ਤਾਂ ਆਪਾਂ ਘਟਾ ਵੀ ਦੇਵਾਂਗੇ। ਤਾਂ ਫਿਰ ਹੁਣ ਆਪਾਂ ਇੱਥੇ ਨੇ ਲੇਅਰ ਦੇ ਵਿੱਚ ਤੇ ਮਿਡ ਦੇ ਵਿੱਚ ਤੇ ਹੁਣ ਆਪਾਂ ਇੱਥੇ ਆਨੇ ਪਿਕਸਾਰਟ ਦੇ ਵਿੱਚ। ਤਾਂ ਉੱਥੇ ਆਪਣੇ ਕੋਲ ਇੱਕ ਫੋਟੋ ਪਈ ਆ ਆਹ, ਤੇ ਜਿਹੜੀ ਮੈਂ ਫੋਟੋ 'ਤੇ ਯੂਜ਼ ਕਰਾਂ ਤੁਹਾਨੂੰ ਉਹਦਾ ਲਿੰਕ ਇੱਥੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਤੁਸੀਂ ਉੱਥੋਂ ਡਾਊਨਲੋਡ ਕਰ ਲਿਓ। ਤੇ ਜਿਹੜੇ ਪਹਿਲੇ 3 4 5 ਲਿੰਕ ਹੁੰਦੇ ਆ ਉਹੀ ਇਫੈਕਟ ਦੇ ਰਿਲੇਟਡ ਹੁੰਦੇ ਆ, ਬਾਕੀ ਤਾਂ ਤੁਸੀਂ ਉਹ ਵੇਖ ਸਕਦੇ ਹੋ। ਜੇ ਤੁਹਾਨੂੰ ਕੋਈ ਪੁੱਛਣਾ ਹੋਵੇ ਜਾਂ ਕੁਝ ਉਹ ਵੇਖਣਾ ਹੋਵੇ ਤਾਂ ਉਹ ਤਾਂ ਦਿੱਤੇ ਹੋਏ ਲਿੰਕ ਥੱਲੇ ਆਪਣੀ ਵੀਡੀਓ ਵਾਲੇ। ਤਾਂ ਫਿਰ ਆਪਾਂ ਇੱਥੇ ਫੋਟੋ ਲੈਣ ਦੀ ਤੇ ਹੁਣ ਆਪਾਂ ਇੱਥੇ ਫੋਟੋ ਨੂੰ ਸੈੱਟ ਕਰਕੇ ਇੱਥੇ ਐਂ ਨਹੀਂ ਛੱਡਣਾ ਗਾ। ਤੇ ਆਹ ਤੁਸੀਂ ਵੇਖ ਸਕਦੇ ਹੋ ਭੈੜਾ ਜਿਹਾ ਲੱਗਦਾ ਹੈਗਾ। ਤੇ ਕਿਉਂਕਿ ਕਈ ਵਾਰੀ ਤਾਂ ਬੰਦਾ ਐਂ ਹੁੰਦਾ ਵੀ ਇੱਥੇ ਐਂ ਕਰਕੇ ਛੱਡਦਾ ਵੀ ਵਿਚਾਲੇ ਦੀ ਸੋਹਣੀ ਲੱਗੂਗੀ ਫੋਟੋ, ਤਾਂ ਆਪਾਂ ਨੂੰ ਮਾੜਾ ਮੋਟਾ ਥੱਲੇ ਵੀ ਦੇਖਣਾ ਪੈਂਦਾ ਹੁੰਦਾ ਬੂਟਾਂ ਲਈ। ਤਾਂ ਆਪਾਂ ਹੁਣ ਇੱਥੇ ਜੇ ਕਰਕੇ ਲਾ ਦਿੰਦੇ ਹਾਂ ਫੋਟੋ ਨੂੰ। ਤਾਂ ਇੱਥੇ ਜਿਵੇਂ ਸੈੱਟ ਲੱਗਦਾ ਆਪਣਾ ਜਗਾਰਡਮੈਂਟ, ਤਾਂ ਇਹਨੂੰ ਆਪਾਂ ਇੱਥੇ ਸੈੱਟ ਕਰਤਾ। ਤੇ ਹੁਣ ਆਪਾਂ ਇਹਦੀ ਲੈਂਥ ਵਧਾ ਦੇਣੀ ਆ, ਜਿੱਥੋਂ ਤੱਕ ਆਪਣੀ ਉਹ ਬਲੈਕ ਸਕਰੀਨ ਹੋਊਗੀ ਆਪਾਂ ਉੱਥੋਂ ਤੱਕ ਇਹਦੀ ਲੈਂਥ ਵਧਾਉਣੀ, ਕਿਉਂਕਿ ਮੁੜ ਕੇ ਤਾਂ ਕੱਟੀ ਜਾਊਗੀ। ਤਾਂ ਫਿਰ ਆਪਾਂ ਉਹ ਟੱਚ ਕਰਦੇ ਹਾਂ ਹੁਣ। ਤੇ ਫਿਰ ਜਾਂਦੇ ਆਪਾਂ ਇੱਥੇ ਲੇਅਰ ਦੇ ਵਿੱਚ ਤੇ ਮੀਡ ਦੇ ਵਿੱਚ। ਤੇ ਜਿਹੜਾ ਗਾਣਾ ਤੁਸੀਂ ਸਟਾਰਟਿੰਗ ਵਿੱਚ ਸੁਣਿਆ ਸੀਗਾ ਉਹੀ ਆਪਾਂ ਹੁਣ ਵੀਡੀਓ ਲੈ ਕੇ ਆਉਣੇ ਆ ਇੱਧਰ। ਤਾਂ ਇਹਦੇ ਲਈ ਆਪਾਂ ਸਨੈਪਟੂ ਦੇ ਵਿੱਚ ਤਾਂ ਇੱਥੋਂ ਆਪਾਂ ਵੀਡੀਓ ਲੈ ਆਂਦੀ ਹੁਣ। ਤਾਂ ਜਿਹੜੀ ਵੀਡੀਓ ਹੈਗੀ ਹੈ ਛੇਤੀ ਦੀ ਰਿਐਕਟਸ ਬਾਈ ਦੀ ਵੀਡੀਓ। ਤੇ ਬਾਈ ਦਾ ਬਹੁਤ ਧੰਨਵਾਦ, ਬਾਈ ਦੀ ਵੀਡੀਓ ਯੂਜ਼ ਕਰਦੇ ਹਾਂ। ਤੇ ਹੁਣ ਆਪਾਂ ਇੱਥੇ ਬਾਈ ਦਾ ਲੋਗੋ ਕ੍ਰੌਪ ਕਰ ਲੈਣਾ ਗਾ। ਤਾਂ ਤੁਸੀਂ ਬਾਈ ਦਾ ਚੈਨਲ ਚੈੱਕ ਕਰ ਸਕਦੇ ਹੋ, ਬਾਈ ਰੈਡ ਸਕਰੀਨਾਂ ਪਾਉਂਦੇ ਰਹਿੰਦੇ ਆ। ਤੇ ਉਹ ਬਾਈ ਹੁਣ ਆਪਾਂ ਨੂੰ ਇਫੈਕਟ ਫੋਟੋ ਵੀ ਭੇਜਦਾ ਹੁੰਦਾ ਗਾ, ਤਾਂ ਖਾਸੀ ਚੰਗੀ ਗੱਲਬਾਤ ਹੁੰਦੀ ਆ ਆਪਣੀ। ਤਾਂ ਹੁਣ ਆਪਾਂ ਇੱਥੇ ਨਾ ਕਰੋਮਾ ਕੀ ਦੇ ਵਿੱਚ ਜਿਹੜੀ ਕਰੋਮਾ ਕੀ ਹੋਊਗੀ ਉਹ ਆਪਾਂ ਕਰ ਲੈਣੀ ਇਨੇਬਲ। ਤਾਂ ਹੁਣ ਆਪਾਂ ਇੱਥੇ ਜਾਂਦੇ ਹਾਂ ਬੈਕ ਤੇ ਫਿਰ ਆਪਾਂ ਤਾਂ ਨੂੰ ਜਾਂਦੇ ਹਾਂ ਇੱਥੇ ਐਡਜਸਟਮੈਂਟ ਆ ਜੂਗੀ, ਤਾਂ ਆਪਾਂ ਇਹਨੂੰ ਵੀ ਤਾਂ ਨੂੰ ਕਰ ਦੇਣਾ ਗਾ। ਤੇ ਮੈਂ ਜਿਹੜੀ ਇੱਥੇ ਰੈਡ ਸਕਰੀਨ ਯੂਜ਼ ਕਰ ਰਿਹਾ ਤੁਹਾਨੂੰ ਉਹਦਾ ਲਿੰਕ ਵੀ ਇੱਥੇ ਡਿਸਕ੍ਰਿਪਸ਼ਨ ਮਿਲ ਜੂਗਾ। ਤਾਂ ਜਦੋਂ ਤੁਸੀਂ ਉਹ ਲਿੰਕ ਟੱਚ ਕਰੋਗੇ ਤੁਹਾਡੇ ਸਾਹਮਣੇ ਰੈਡ ਸਕਰੀਨ ਚੱਲ ਪਊਗੀ। ਤਾਂ ਮੁੜ ਕੇ ਤੁਸੀਂ ਆਪਾਂ ਕਿਸੇ ਵੀ ਐਪਲੀਕੇਸ਼ਨ ਨਾਲ ਤੁਸੀਂ ਡਾਊਨਲੋਡ ਕਰ ਸਕਦੇ ਹੋ। ਤੇ 22 ਸਕਿੰਟ ਤੱਕ ਇਹ ਵੀਡੀਓ ਆ। ਤੇ ਆਪਾਂ ਇਹਨੂੰ ਇੰਨਾ ਸਹੀ ਵਧਾ ਲੈਣਾ ਤੇ ਇਹਨੂੰ ਇੱਥੇ ਜੀ ਕਰਕੇ ਲਾ ਦਿੰਦੇ ਹਾਂ ਆਪਾਂ ਹੁਣ। ਤੇ ਸੈਂਟਰ ਤੁਸੀਂ ਵੇਖ ਲਓ ਕਿੱਥੇ ਆ, ਤਾਂ ਇੱਥੇ ਜੇ ਸੈਂਟਰ ਆ ਤਾਂ ਆਪਾਂ ਇੱਥੇ ਕਰਕੇ ਲਾ ਦਿੰਦੇ ਹਾਂ ਹੁਣ। ਤਾਂ ਆਪਾਂ ਬਲੈਕ ਸਕਰੀਨ 'ਤੇ ਟੱਚ ਕਰਦੇ ਹਾਂ ਤੇ ਆਪਾਂ ਕੈਂਚੀ ਵਾਲੇ ਬਟਨ 'ਤੇ ਟੱਚ ਕਰਦੇ ਹਾਂ। ਆਪਾਂ ਤੇ ਟ੍ਰਿਮ ਟੂ ਟੂ ਪਲੇ ਹੈਡ ਕਰ ਲੈਣਾ। ਤੇ ਇਹਦੇ ਨਾਲ ਆਪਣੀ ਹੁਣ ਇੱਥੇ ਤੱਕ ਜਿਵੇਂ ਵੀਡੀਓ ਸੈੱਟ ਹੋ ਗਈ ਜਿੱਥੇ ਤੱਕ ਆਪਣੀ ਰੈਡ ਸਕਰੀਨ ਹੈ। ਤੇ ਫਿਰ ਆਪਾਂ ਇਹਨਾਂ ਸੈਟਿੰਗ ਦੇ ਵਿੱਚ ਜਿਹੜੀ ਆਡੀਓ ਫੀਡਬੈਕ ਹੋਊਗੀ ਉਹ ਆਪਾਂ ਕਰ ਦੇਣੀ ਹੈ ਬੰਦ, ਕਿਉਂਕਿ ਆਪਣੀ ਹੁਣ ਨੈਟ 'ਤੇ ਸਾਊਂਡ ਨਹੀਂ ਘੱਟਦੀ। ਤਾਂ ਹੁਣ ਆਪਾਂ ਜਾਂਦੇ ਸਟਾਰਟਿੰਗ ਦੇ ਵਿੱਚ ਤੇ ਹੁਣ ਆਪਾਂ ਜਾਂਦੇ ਇੱਥੇ ਲੇਅਰ ਦੇ ਵਿੱਚ ਤੇ ਮੀਡੀਆ ਦੇ ਵਿੱਚ। ਤੇ ਹੁਣ ਆਪਾਂ ਇਫੈਕਟ ਬਾਰੇ ਗੱਲਬਾਤ ਕਰਦੇ ਹਾਂ, ਜਿਹੜਾ ਤੁਸੀਂ ਇਫੈਕਟ ਸਟਾਰਟਿੰਗ ਵਿੱਚ ਵੇਖਿਆ ਸੀਗਾ ਤੇ ਜਿਹਦੇ ਕਰਕੇ ਤੁਸੀਂ ਵੀਡੀਓ ਵੇਖ ਰਹੇ ਹੋ। ਤੇ ਉਹ ਆਪਾਂ ਇਫੈਕਟ ਕਿਵੇਂ ਲਾਉਣਾ ਤੁਸੀਂ ਵੇਖ ਲਓ, ਸਿੰਪਲੀ ਹੁੰਦਾ ਜਗਾਰਡਮੈਂਟ। ਤਾਂ ਹੁਣ ਆਪਾਂ ਇੱਥੇ ਸਨੈਪਟੂ ਦੇ ਵਿੱਚ, ਤਾਂ ਸਨੈਪਟੂ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਇੱਥੋਂ ਇਫੈਕਟ ਚੱਕ ਲੈਂਦੇ ਜਿਹੜਾ ਤੁਸੀਂ ਸਕਰੀਨ 'ਤੇ ਵੇਖ ਸਕਦੇ ਹੋ ਹੁਣ। ਤੇ ਹੁਣ ਸਾਰਿਆਂ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਇਹਦੀ ਰੇਸ਼ੀਓ ਹੈਗੀ ਉਹ 16.9 ਵਾਲੀ, ਯਾਨੀ ਜਿਹੜੀ YouTube ਵੀਡੀਓ ਹੁੰਦੀ ਹੈ ਜਿਹੜੀ ਤੁਸੀਂ ਹੁਣ ਵੇਖ ਰਹੇ ਹੋ। ਤੇ ਇਹ ਰੇਸ਼ੀਓ ਇਹਦੀ। ਤੇ ਹੁਣ ਆਪਾਂ ਇਹਨੂੰ ਲਾਉਣਾ ਕਿਵੇਂ ਉਹ ਤੁਸੀਂ ਹੁਣ ਵੇਖ ਲਓ। ਤਾਂ ਜਿਹੜਾ ਉੱਪਰ ਇਹ ਸੈਂਟਰ 'ਚ ਉਹ ਆ ਗਿਆ ਇੱਥੇ ਫੋਗ ਜੀ, ਆਪਾਂ ਸਮੋਕ ਜੀ ਕਹਿ ਸਕਦੇ ਹਾਂ, ਉਹਦੇ ਨਾਲ ਵੀ ਘੈਂਟ ਗੱਲਬਾਤ ਜੀ ਬਣ ਗਈ। ਕਿਉਂਕਿ ਆਪਾਂ ਫਿਰ ਦੋ ਖੂੰਜੇ ਤੇ ਇੱਕ ਪਾਸੇ ਇੱਕ ਜੀ ਹੋ ਗਈ, ਇੱਕ ਪਾਸੇ ਸਮੋਕ ਹੋ ਗਈ। ਉਹ ਐਂਟ ਲੱਗਦਾ ਜਗਾਰਡਮੈਂਟ ਜਿਹਾ ਆਪਣਾ, ਮੈਂ ਕਹਿਣ ਲੱਗਾ ਸੀ ਬੜਾ ਲੱਗਦਾ। ਤੇ ਇਹਨੂੰ ਆਪਾਂ ਇੱਧਰ ਕਰਕੇ ਲਾ ਦੇਣਾ। ਤੇ ਜਿਹਦਾ ਮੈਂ ਇੱਥੇ ਯੂਜ਼ ਕੀਤਾ ਨਾ ਆਹ ਇਫੈਕਟ, ਇੱਥੇ ਬਾਈ ਦਾ ਮਾੜਾ ਜਿਹਾ ਨਾ ਆ ਗਿਆ ਤਾਂ ਕੋਈ ਚੱਕਰ ਨਹੀਂ, ਇਹਨੂੰ ਆਪਾਂ ਥੱਲੇ ਕਰਕੇ ਲਾ ਦਾਂਗੇ। ਤਾਂ ਸਹੀ ਤੁਸੀਂ ਆਪਦੇ ਹਿਸਾਬ ਨਾਲ ਵੇਖ ਲਓ ਕਿੰਨਾ ਰੱਖਣਾ ਗਾ, ਕਿਉਂਕਿ ਇਹਦੇ ਸਿਰ 'ਤੇ ਆਪਣੀ ਵੀਡੀਓ ਟਿੱਕੀ ਵੀ ਹੈ ਹੁਣ। ਤੇ ਜਿੰਨਾ ਹੀ ਆਪਾਂ ਇਫੈਕਟ ਘੈਂਟ ਲਾਵਾਂਗੇ ਉਨੀ ਆਪਣੀ ਵੀਡੀਓ ਘੈਂਟ ਬਣੂਗੀ, ਤੁਸੀਂ ਜਾਣਦੇ ਹੋਵੋਗੇ ਇਹ ਗੱਲਬਾਤ ਨੂੰ। ਤਾਂ ਜਿਹੜੀ ਇਹਦੀ ਸਾਊਂਡ ਹੋਊਗੀ ਉਹ ਆਪਾਂ ਕਰ ਦੇਣੀ ਹੈ ਬੰਦ। ਤੇ ਫਿਰ ਜਾਂਦੇ ਆਪਾਂ ਬੈਕ 'ਤੇ 3 ਡੋਟ ਟੱਚ ਕਰਦੇ ਹਾਂ ਤੇ ਆਪਾਂ ਇਹਨੂੰ ਸੈਂਡ ਟੂ ਬੈਕ ਕਰ ਦੇਣਾ ਹੁਣ। ਤੇ ਹੁਣ ਆਪਣੀ ਵੀਡੀਓ ਜਮਾ ਰੈਡੀ ਹੋ ਗਈ, ਜਮਾ ਤਾਂ ਨਹੀਂ ਹੋਊਗੀ, ਬਸ ਘੱਟੋ ਘੱਟ 85% ਰੈਡੀ ਹੋ ਗਈ। ਤਾਂ ਆਪਾਂ ਬਾਕੀ ਦੀ 100% ਵੀ ਹੁਣ ਰੈਡੀ ਕਰਦੇ ਹਾਂ। ਤੇ ਜੇ ਤੁਸੀਂ ਮਾੜੀ ਮੋਟੀ ਐਡਜਸਟਮੈਂਟ ਸੈੱਟ ਕਰਨੀ ਹੋਈ ਤੁਸੀਂ ਉਹ ਵੀ ਕਰ ਸਕਦੇ ਹੋ। ਤਾਂ ਆਪਾਂ ਜਾਂਦੇ ਹਾਂ। ਵੈਸੇ ਤਾਂ ਜਿਹੜੀ ਵੀਡੀਓ ਆ ਆਪਾਂ ਇਹਦੇ ਵਿੱਚ ਬਲੈਂਡਿੰਗ ਵਾਲਾ ਆਪਸ਼ਨ ਯੂਜ਼ ਤਾਂ ਕੀਤਾ ਨਹੀਂ ਗਾ, ਤੇ ਸਿੰਪਲੀ ਜਿਵੇਂ ਵੀਡੀਓ ਆਪਣੇ ਕੋਲ ਸੀਗੀ ਆਪਾਂ ਉਵੇਂ ਇੱਥੇ ਜੜਤੀ। ਤਾਂ ਜੇ ਤੁਸੀਂ ਮਾੜੀ ਮੋਟੀ ਐਡਜਸਟਮੈਂਟ ਸੈੱਟ ਕਰੋਗੇ ਤਾਂ ਉਹਦੇ ਨਾਲ ਬਾਹਲਾ ਇਹ ਆਪਣੀ ਐਡੀਟਿੰਗ ਜੀ ਓਵਰ ਐਕਟਿੰਗ ਕਹਿੰਦੇ ਹੁੰਦੇ ਉਵੇਂ ਆਪਣੀ ਓਵਰ ਐਡੀਟਿੰਗ ਜੀ ਹੋ ਜਾਊਗੀ। ਤਾਂ ਇਹਨੂੰ ਛੱਡ ਹੀ ਦਿਓ, ਕਿਉਂਕਿ ਇਹ ਆਪਣਾ ਜਿਵੇਂ ਫਿੱਟ ਉਵੇਂ ਘੈਂਟ ਲੱਗੂ ਵੀਡੀਓ। ਤਾਂ ਹੁਣ ਤੁਸੀਂ ਵੇਖ ਸਕਦੇ ਹੋ ਸਿੰਪਲੀ ਹੁਣ ਸੋਹਣਾ ਲੱਗਦਾ, ਨੈਚੁਰਲ ਜਿਹਾ ਲੱਗਦਾ ਹੈਗਾ। ਤਾਂ ਨੈਚੁਰਲ ਦਾ ਪਤਾ ਇੱਥੇ ਕੁਝ ਵੀ ਨਹੀਂ ਹੁਣ। ਤਾਂ ਹੁਣ ਆਪਾਂ ਜਾਂਦੇ ਲੇਅਰ ਦੇ ਵਿੱਚ ਤੇ ਮੀਡੀਆ ਦੇ ਵਿੱਚ। ਤੇ ਫਿਰ ਆਪਾਂ ਜਾਂਦੇ ਫੇਵਰਟ ਦੇ ਵਿੱਚ। ਤੇ ਫੇਵਰਟ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਤਾਂ ਉਹਨੂੰ ਸਕਰੋਲ ਕਰਦੇ ਹਾਂ। ਤੇ
ਹੁਣ ਆਪਣੇ ਇੱਥੇ ਕੋਲੇ ਇੱਕ ਇਫੈਕਟ ਉਹ ਬਾਰਡਰ ਪਿਆ ਹੋਊਗਾ ਤੇ ਮੈਂ ਪਹਿਲਾਂ ਵਾਲੀ ਵੀਡੀਓ ਵਿੱਚ ਵੀ ਯੂਜ਼ ਕੀਤਾ ਸੀਗਾ ਤੇ ਉਹਨਾਂ ਥੱਲੇ ਡਿਸਕ੍ਰਿਪਸ਼ਨ ਲਿੰਕ ਪਾਇਆ ਸੀਗਾ ਤੇ ਆਹ ਵੀਡੀਓ ਦਾ ਡਿਸਕ੍ਰਿਪਸ਼ਨ ਵੀ ਲਿੰਕ ਹੋਊਗਾ ਇਹ ਬਾਰਡਰ, ਤੁਸੀਂ ਇੱਥੋਂ ਉਹ ਬਾਰਡਰ ਡਾਊਨਲੋਡ ਕਰ ਸਕਦੇ ਹੋ। ਤਾਂ ਆਪਾਂ ਜਾਣੇ ਇੱਥੇ ਬਲੈਂਡਿੰਗ ਕਲਰਸ ਦੇ ਵਿੱਚ ਤਾਂ ਇਹ ਆਪਾਂ ਕਰ ਲੈਣਾ ਸਕਰੀਨ ਤੇ ਇੱਕ ਲਾਈਟਨ ਆਪਸ਼ਨ ਹੁੰਦਾ ਉਹ ਵੀ ਤੁਸੀਂ ਕਰ ਸਕਦੇ ਹੋ, ਪਰ ਆਪਾਂ ਸਕਰੀਨ ਹੀ ਕਰਦੇ ਹੁੰਦੇ ਆ ਕਿ ਐਂ ਆਪਾਂ ਨੂੰ ਫਾਇਦਾ ਹੀ ਉੱਤੇ ਜਾਇਆ ਜਾਂਦਾ, ਤਾਂ ਹੀ ਆਪਾਂ ਫਿਰ ਉੱਤੇ ਟੱਚ ਕਰਕੇ ਉੱਥੇ ਹੀ ਮੁੜ ਜਾਂਦੇ ਹਾਂ ਆਪਾਂ। ਤਾਂ ਹੁਣ ਆਪਾਂ ਇਹਦੀ ਲੈਂਥ ਵਧਾਉਣੇ ਆ, ਤਾਂ ਹੁਣ ਆਪਾਂ ਇੱਧਰ ਨੂੰ ਜਾਂਦੇ ਹਾਂ ਤੇ ਆਪਾਂ ਇੱਧਰ ਨੂੰ ਕਰਕੇ ਇਹਦੀ ਲੈਂਥ ਵਧਾ ਦਈਏ। ਹੁਣ ਲੈਂਥ ਵਧਾਉਣ ਤੋਂ ਬਾਅਦ ਆਪਾਂ ਜਾਣੇ ਇੱਥੇ ਸਟਾਰਟਿੰਗ ਦੇ ਵਿੱਚ ਤੇ ਆਪਾਂ ਪੂਰਾ ਓਕੇ ਟੱਚ ਕਰਦੇ ਹੁਣ ਤੇ ਫਿਰ ਹੁਣ ਆਪਾਂ ਇੱਥੇ ਵੀਡੀਓ ਚਲਾ ਕੇ ਵੇਖਣੇ ਆ। ਵਾਲਾ ਗਾਣਾ ਵੀ ਨਹੀਂ ਚਲਾਉਣਾ, ਹੋਰ ਨਾ ਕਾਪੀਰਾਈਟ ਅੱਜ ਅੱਗੇ ਕਾਪੀਰਾਈਟ ਆ ਗਿਆ ਸੀਗਾ। ਇਫੈਕਟ ਤੁਸੀਂ ਵੇਖ ਸਕਦੇ ਹੋ, ਇਫੈਕਟ ਤਾਂ ਆਪਣੇ ਕੋਲੇ ਇੱਕ ਬਾਈ ਨੇ ਜਿਹਦਾ 3630 ਰੈਕਸ ਵਾਲਾ ਬਾਈ ਆ ਉਹਨੇ ਵੀ ਇਫੈਕਟ ਘੱਲੇ ਸੀਗੇ ਤੇ ਇੱਕ ਬਾਈ ਦਾ ਹੋਰ ਮੈਸੇਜ ਆਇਆ ਸੀਗਾ ਵੀ ਜੇ ਕੋਈ ਇਫੈਕਟ ਦੀ ਲੋੜ ਹੋਵੇ ਤਾਂ ਮੈਨੂੰ ਦੱਸ ਦਿਓ। ਤਾਂ ਇਫੈਕਟ ਤਾਂ ਆਪਣੇ ਕੋਲੇ ਐਂ ਆਈ ਜਾਂਦੇ ਹੁੰਦੇ ਆ ਤੇ ਆਪਾਂ ਕ੍ਰੈਡਿਟ ਵੀ ਦੇਵਾਂਗੇ ਜੇ ਆਪਾਂ ਕਿਸੇ ਦਾ ਇਫੈਕਟ ਯੂਜ਼ ਕਰਾਂਗੇ। ਤਾਂ ਇੱਕ ਵਾਰੀ ਫੇਰ ਵੇਖ ਲਈਏ, ਇਫੈਕਟ ਤਾਂ ਆਪਣੇ ਕੋਲੇ ਹੋਰ ਵੀ ਸੀਗੇ ਪਰ ਇਹ ਜਿਹੜਾ ਇਫੈਕਟ ਆ ਇਹ ਆਪਾਂ ਨੂੰ ਥੋੜ੍ਹਾ ਜਿਹਾ ਗਾਣੇ ਨਾਲ ਮੈਚ ਕਰਨਾ ਪੈਂਦਾ ਹੁੰਦਾ ਹੈਗਾ ਤੇ ਕਿਉਂਕਿ ਜੇ ਆਪਾਂ ਇੱਥੇ ਬਾਰਡਰ ਜੇ ਵਾਲਾ ਇਫੈਕਟ ਲਾ ਦਈਏ ਲਾਈਟਨਿੰਗ ਵਾਲਾ ਜਿਹੜਾ ਬਾਰਡਰ ਜਿਹਾ ਹੁੰਦਾ ਤੁਸੀਂ ਵੇਖ ਸਕਦੇ ਹੋ। ਇੱਥੇ ਆਪਾਂ ਕਿਹੜਾ ਸ਼ੋਅ ਕਰਨਾ ਹੈਗਾ ਉਹ ਮੈਂ ਗੱਲਬਾਤ ਕਰਦਾ। ਜਿਹੜਾ ਇੱਕ ਲਾਈਟਨਿੰਗ ਵਾਲਾ ਬਾਰਡਰ ਜਿਹਾ ਹੁੰਦਾ ਹੈਗਾ ਤੇ ਉਹ ਛੇਤੀ ਐਂ ਚੱਲੀ ਜਾਊਗਾ ਤੇ ਜਿਹੜਾ ਗਾਣੇ ਦੀ ਸਪੀਡ ਹੁੰਦੀ ਹੈ ਉਹ ਥੋੜ੍ਹੀ ਜਿਹੀ ਹੋਰ ਘੱਟ ਹੁੰਦੀ, ਜਿਵੇਂ ਤੁਸੀਂ ਆਹ ਗਾਣੇ ਦੀ ਸੁਣ ਸਕਦੇ ਹੋ ਜਿਹੜਾ ਵਿੱਚ ਐਂ ਬੈਕ ਉਹਦੀ ਹੋਰ ਆ ਤੇ ਉਸੇ ਤਰ੍ਹਾਂ ਨੂੰ ਆਪਾਂ ਇਫੈਕਟ ਯੂਜ਼ ਕਰਨੇ ਪੈਂਦੇ ਹੁੰਦੇ ਆ, ਨਹੀਂ ਤਾਂ ਆਪਾਂ ਇੱਥੇ ਹੋਰ ਇਫੈਕਟ ਵੀ ਲਾ ਸਕਦੇ ਸੀਗੇ ਪਰ ਉਹ ਐਂ ਭੈੜਾ ਜਿਹਾ ਲੱਗਣਾ ਸੀਗਾ। ਤੇ ਜੇ ਗਾਣੇ ਦੀ ਸਪੀਡ ਤੇਜ਼ ਹੁੰਦੀ ਤਾਂ ਆਪਾਂ ਫਿਰ ਇਫੈਕਟ ਹੋਰ ਲਾ ਦੇਣਾ ਸੀਗਾ ਜਿਹਦੀ ਸਪੀਡ ਤੇਜ਼ ਹੁੰਦੀ, ਤਾਂ ਹੀ ਕਰਕੇ ਆਪਾਂ ਇਫੈਕਟ ਯੂਜ਼ ਕੀਤਾ ਸੀਗਾ। ਪਹਿਲਾਂ ਵੀ ਆਪਾਂ ਇਫੈਕਟ ਯੂਜ਼ ਕੀਤਾ ਸੀਗਾ ਪਰ ਉਦੋਂ ਆਪਾਂ ਬਲੈਂਡਿੰਗ ਵਾਲੇ ਆਪਸ਼ਨ ਨਾਲ ਯੂਜ਼ ਕਰਦੇ ਹੁੰਦੇ ਸੀਗੇ। ਤਾਂ ਹੁਣ ਆਪਾਂ ਇਹਨੂੰ ਸਿਰਫ ਬੈਕਗਰਾਊਂਡ ਦੇ ਵਿੱਚ ਯੂਜ਼ ਕਰਦੇ ਹਾਂ, ਤਾਂ ਆਪਾਂ ਸਿੰਪਲੀ ਇਹਨੂੰ ਐਂ ਲਾਤਾ। ਹੁਣ ਤਾਂ ਸਕਰੀਨ 'ਤੇ ਵੇਖ ਸਕਦੇ ਹੋ, ਜੇ ਤੁਸੀਂ ਇਹਨੂੰ ਡਾਊਨਲੋਡ ਕਰਨਾ ਹੋਵੇ ਇਹਦਾ ਲਿੰਕ ਇੱਥੇ ਡਿਸਕ੍ਰਿਪਸ਼ਨ 'ਚ ਪਾਤਾ ਤੇ ਤੁਸੀਂ ਉੱਥੇ ਡਾਊਨਲੋਡ ਕਰ ਸਕਦੇ ਹੋ। ਤਾਂ ਹੁਣ ਆਪਣੀ ਜਮਾਂ ਵੀਡੀਓ ਰੈਡੀ ਹੋਊਗੀ, ਤਾਂ ਤੁਹਾਨੂੰ ਆਪਣੀ ਅੱਜ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਵੀਡੀਓ ਦੇਖਣੀ ਵਾਸਤੇ ਤਾਂ ਬਹੁਤ ਹੀ ਬਹੁਤ ਧੰਨਵਾਦ। ਤੇ ਜੇ ਤੁਸੀਂ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿਉਂਕਿ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀ ਵੀਡੀਓ ਆਉਂਦੀਆਂ ਰਹਿਣਗੀਆਂ। ਤਾਂ ਚਲੋ ਠੀਕ ਹੈ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।